ਸਤਿ ਸ਼੍ਰੀ ਅਕਾਲ ਜੀ ਕ੍ਰਿਸਪੀ ਵੀਡੀਓ ਕਿਡਸ ਦੇ ਨਵੇਂ ਬਲੌਗ ਤੁਹਾਡਾ ਸਵਾਗਤ ਹੈ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ ਬਖਲੌਰ ਅਤੇ ਮੈਂ ਅਤੇ ਕੀਰਤੀ ਅਤੇ ਸ਼ਾਨ ਅਸੀਂ ਸਾਰੇ ਜਾਣੇ ਆਏ ਹਾਂ ਤਾਂ ਇੱਦਾਂ ਅਸੀਂ ਗਰਾਊਂਡ ਦੇ ਵਿੱਚ ਬੈਠੇ ਹਾਂ ਪਿੱਛੇ ਮੈਂ ਤੁਸੀਂ ਦੇਖੋਗੇ ਇੱਧਰ ਮਤਲਬ ਬਹੁਤ ਸਾਰਾ ਬੱਚੇ ਖੇਡਦੇ ਪਏ ਆ ਇਹ ਮਤਲਬ ਨਸ਼ੇ ਤੋਂ ਉੱਪਰ ਉੱਠ ਕੇ ਇੱਕ ਨਵੀਂ ਹਾਂ ਕੀਰਤੀ ਵੀ ਮੇਰੇ ਨਾਲ ਆ ਜੀ ਕੀਰਤੀ ਵੀ ਮੇਰੇ ਨਾਲ ਆ ਅਤੇ ਇੱਕ ਨਵੀਂ ਸੋਚ ਆ ਅਤੇ ਇਹਦੇ ਨਾਲ ਦੇਖੋ ਤੁਸੀਂ ਇੱਧਰ ਮਤਲਬ ਜਿੱਦਾਂ ਕਿ ਆਹ ਬੱਚੇ ਜਿਹੜੇ ਖੇਡ ਰਹੇ ਆ ਇਹ ਆ ਇਹਦੇ ਨਾਲ ਤੁਸੀਂ ਦੇਖੋਗੇ ਬਹੁਤ ਜ਼ੂਮ ਕਰਾਂ ਖੇਡ ਰਹੇ ਆ ਜ਼ੂਮ ਅਗਰ ਜ਼ਿਆਦਾ ਗੱਲ ਕਰੀਏ ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇਹਦੇ ਨਾਲ ਵਧੀਆ ਫੀਲ ਹੁੰਦਾ ਆ ਫਰੈਸ਼ ਏਅਰ ਮਿਲਦੀ ਆ ਸ਼ਹਿਰਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ ਅਤੇ ਪਿੰਡਾਂ ਦੇ ਵਿੱਚ ਚੀਜ਼ਾਂ ਜ਼ਿਆਦਾ ਮਤਲਬ ਹੈਗੀਆਂ ਆ ਇੱਕ ਨੈਚੁਰਲ ਵਾਤਾਵਰਨ ਅਤੇ ਖੁਸ਼ੀ ਮਿਲਦੀ ਆ ਅਤੇ ਨਾ ਸਾਡੇ ਇੱਥੇ ਉੱਦਾਂ ਦੇ ਬੋਰਡ ਹੈਗੇ ਆ ਅਤੇ ਨਾ ਇੱਦਾਂ ਦੇ ਸਾਡੇ ਗਰਾਊਂਡ ਹੈਗੇ ਆ ਜੇ ਹੈਗੇ ਵੀ ਇਹ ਤਾਂ ਬਹੁਤ ਜ਼ਿਆਦਾ ਦੂਰ ਹੈਗੇ ਆ ਪਿੰਡ ਅਤੇ ਸ਼ਹਿਰ ਦਾ ਥੋੜ੍ਹਾ ਫਰਕ ਤਾਂ ਹੁੰਦਾ ਹੀ ਹੈ ਨਾ ਥੋੜ੍ਹਾ ਫਰਕ ਨਹੀਂ ਜ਼ਿਆਦਾ ਫਰਕ ਹੁੰਦਾ ਆ ਅਤੇ ਜਿੱਦਾਂ ਮਤਲਬ ਸ਼ਹਿਰ ਵਾਸਿਆਂ ਨੂੰ ਹਮੇਸ਼ਾ ਉੱਚਾ ਸਮਝਿਆ ਜਾਂਦਾ ਪਿੰਡਾਂ ਵਾਲਿਆਂ ਨੂੰ ਹਮੇਸ਼ਾ ਛੋਟਾ ਸਮਝਿਆ ਜਾਂਦਾ ਪਰ ਐਕਚੁਅਲੀ ਵਿੱਚ ਪਿੰਡਾਂ ਵਾਲਿਆਂ ਕੋਲ ਬਹੁਤ ਕੁਛ ਹੈਗਾ ਜਦੋਂ ਵੀ ਅਸੀਂ ਕੁਛ ਇਕੱਲੇ ਮਹਿਸੂਸ ਕਰਦੇ ਹਾਂ ਜਾਂ ਇੱਥੇ ਆ ਕੇ ਬੈਠੀਦਾ ਆ ਅਤੇ ਕਿੱਟ ਵੀ ਆ ਗਈ ਕਿੱਟ ਦੀ ਗੱਲ ਵੀ ਸੁਣ ਲਓ ਕੀਰਤੀ ਵੀ ਆ ਗਈ ਹੈ ਸਕੂਟਰ ਲੈਣੇ ਸੀ ਬਹੁਤ ਅੱਛੇ ਲੱਗਦੇ ਇਹ ਕੀ ਸਵਾਲ ਬਣਿਆ ਟਰੈਕਟਰ ਪਾਪਾ ਮੈਨੂੰ ਫਰਾਕ ਹੈ ਪਿੰਡ ਦਾ ਵਾਤਾਵਰਨ ਬਹੁਤ ਵਧੀਆ ਹੈ ਮੈਂ ਅੱਧਾ ਪਿੰਡ ਵਿੱਚ ਜਾ ਕੇ ਠੀਕ ਹੋ ਜਾਂਦਾ ਈਸ਼ੂ ਨੂੰ ਜਿਹੜਾ ਕੈਮਰਾ ਤੇ ਹੈ ਤੂੰ ਈਸ਼ੂ ਕਿੱਦਾਂ ਲੱਗਦਾ ਅੱਛਾ ਇੱਧਰ ਗਾਇਆ ਹੋਇਆ ਕੇ ਦਾ ਇੱਧਰ ਟਰੈਕਟਰ ਦੇ ਨਾਲ ਉੱਧਰ ਪਤਲਾ ਇਹ ਟੇਕ ਵੀ ਜਾਂਦਾ ਕਦੇ ਕਦੇ ਤਾਂ ਤੁਹਾਨੂੰ ਪਤਾ ਨਹੀਂ ਹੋ ਜੀ ਦੇਖੋ ਜੀ ਤਿਆਰ ਕਰਾਈ ਆ ਭਾਰਤੀ ਕਿਸਾਨ ਯੂਨੀਅਨ ਠੀਕ ਹੈ ਜੀ ਸੰਤਰੀ ਫੋਟੋ ਲੱਗੀ ਆ ਵਿੱਚ ਇਹਦੇ ਲਾਈਟਿੰਗ ਆ ਪਿੱਛੇ ਸਪੀਕਰ ਵੱਡੇ ਵੱਡੇ ਇੱਧਰ ਸੰਤਾਂ ਦੀ ਫੋਟੋ
ਭਾਈ ਜੀ ਇੱਥੇ ਕੀ ਲਵਾਇਆ ਇੱਥੇ ਸਾਰਾ ਉੱਥੇ ਲੱਗਿਆ ਲਗਾਇਆ ਸੀਗਾ ਜਿਹੜਾ ਸਿਸਟਮ ਹੈ ਉਹ ਮੈਂ ਆਪਣਾ ਲਵਾਇਆ ਅੱਛਾ ਸਾਊਂਡ ਸੂਣ ਸਾਰਾ ਕੁਛ ਠੀਕ ਹੈ ਜੀ ਗੱਲਬਾਤ ਦੱਸਿਓ ਮਾੜਾ ਜੀ ਕਿੱਦਾਂ ਲੱਗੀ ਕਮੈਂਟਾਂ ਪੱਖਾਂ ਅਤੇ ਜਿਹੜੀ ਤੁਸੀਂ ਹੁਣ ਵੀਡੀਓ ਦੇਖੀ ਹੈ ਥੋੜ੍ਹੇ ਦਿਨ ਪਹਿਲਾਂ ਇਹ ਮਤਲਬ ਭਾਜੀ ਹੁਣੇ ਇੰਗਲੈਂਡ 'ਚ ਪੱਕੇ ਆ ਜਿਹੜੇ ਜੀਵ ਲਿੱਤੀ ਆ ਅਤੇ ਇੱਦਾਂ ਕਰਕੇ ਹੀ ਸਾਰਾ ਦੁਆਬੇ ਦੇ ਜਿਹੜੇ ਘਰ ਵੀ ਜਾਓ ਉੱਥੇ ਇਹੀ ਸੁਣਨ ਨੂੰ ਮਿਲਦਾ ਕਿ ਕਿਹੜੇ ਮੁਲਕ ਚੱਲੇ ਆ ਕਿਹੜੇ ਮੁਲਕ ਦਾ ਲਾਇਆ ਆ ਭਾਜੀ ਹੁਣ ਇੱਥੇ ਆਹ ਗੱਲ ਬਣ ਗਈ ਇੱਥੇ ਇਹ ਤਕਰੀਬਨ ਬਾਹਰ ਦੀਆਂ ਹੀ ਗੱਲਾਂ ਚੱਲਦੀਆਂ ਸਾਰੀ